बच्चे? हैं कैसे स्कूटी चला रहे? करो पूछ के भी नहीं लेके आए होने आधे तो ज्यादा तो अच्छा नहीं नहीं कई बच्चे जिद भी वही बात है। एक मिनट चल जल्दी को जल्दी उतर। देख उसको लगी तो नहीं भैया? लगी है मैम। नहीं लगी है, कोई बात नहीं, कोई बात नहीं। हाँ ठीक हो ना थोड़ा ध्यान से चल लो भैया, ठीक है? उनको तो क्या कहें, आप ध्यान से चल लो, ठीक है? गौतम इनको पकड़ जरा, चल ना इनको पकड़ो थोड़ा। मैडम लेट हो रहे जी। कोई बात नहीं, चल। इनको ना कोई अभी उसको लग जाती तो कोई देखने वाला नहीं उसको। हाँ हॉर्न मार इनको। रुको एक मिनट लगा गाड़ी लगा। एक मिनट कितने जाना है? मार्केट जा रहे हैं। है थोनू पता नहीं लग गया हो तुसी मुंडे नु मार के निकले हो, थोड़ा गिर गया, तुसी रुके भी नहीं होते। पढ़दे है स्कूल, थोनू पता ही होगा ना भाई, अलाउड नहीं है इस तरह। फिर मैं थोनू पूछ रही है ना, सिख रहे सी इस तरह बाइक सीखी जाती है? सीखन ले रोड नहीं इस तरह होंगी, चलती रोड पर नहीं सीखते होंगे, वो भी सीखने के भी रूल्स ने ना। मार्केट चले समान लेके आना सी बेटा, नहीं मार्केट चले समान लेके। पेरेंट्स ने क्या मार्केट जाके उन्होंने आप ही कहंदे बच्चे क्यों पेरेंट्स नु भी नाल बदनाम करते हो घर पे है ही नहीं कोई। हां वही तो मैं कह रही हूं, घर पे है ही नहीं कोई, चाबी उठाई चल दिए। आंटी जी से चलता है मार्केट चले। हां जी अलाउड नहीं है ਤੁਸੀਂ ਬਿਨਾ ਲਾਇਸੈਂਸ ਤੋਂ ਗੱਡੀ ਚਲਾ ਰਹੇ ਹੋ। ਆਂਟੀ ਜੀ ਸਾਡੇ ਆਂਟੀ ਜੀ ਕੱਲੇ ਅਸੀਂ ਨਿਆਣੇ ਥੋੜੀ ਹਾਂ, ਬਾਕੀ ਵੀ ਤਾਂ ਚਲਾ ਰਹੇ ਹਾਂ। ਤੁਹਾਨੂੰ ਇਹ ਲੱਗਦਾ ਨਾ ਕਿ ਹੁਣ ਮੈਂ ਮੰਮੀ ਪਾਪਾ ਨੂੰ ਪੁੱਛਣ ਨਹੀਂ ਜਾਣਾ? ਮੰਮੀ ਪਾਪਾ ਪੇਰੈਂਟਸ ਨੂੰ ਨਾ ਤਾਂ ਨਾ ਬਦਨਾਮ ਕਰੋ। ਨਹੀਂ ਜੀ ਪੇਰੈਂਟਸ ਨੂੰ ਨਾ ਬਦਨਾਮ। ਦੇਖਣਾ ਤੇ ਰੋਕ ਰੱਖਾ ਹੈ। ਹਾਂ ਆਂਟੀ ਜੀ ਨੇ ਰੋਕ ਰੱਖਿਆ, ਜਾਣ ਦਿੰਦੇ ਰਹੇ ਕਈ ਵੇ। ਕਿਸੇ ਹੋਰ ਨੂੰ ਵੀ ਬੁਲਾ ਲਓ। ਪਤਾ ਨਹੀਂ ਠੀਕ ਹੈ। ਕਿਸੇ ਹੋਰ ਨੂੰ ਵੀ ਬੁਲਾ ਲਓ ਤੁਸੀਂ। ਠੀਕ ਹੈ। ਹੁਣ ਮੈਂ ਜਾਣ ਤਾਂ ਨਹੀਂ ਦੇਣਾ। ਮੈਂ ਪੱਕਾ ਹੁਣ ਰਿਪੋਰਟ ਕਰਨੀ ਹੈ। ਗੌਤਮ ਇਹਨੂੰ ਸਮਝਾਓ। ਮੈਂ ਨਹੀਂ ਜਾਣ ਦੇਣਾ। चलो मैं पुलिस नहीं हैगी, सिटीजन तो हैगी है ना। आंटी जी ठीक है, आम सिटीजन तो हैगी है ना, मेरी भी तो कोई रिस्पॉन्सिबिलिटी होगी ना, कौन गलत कर रहा होगा। बाकी भी तो है, वो भी तो चलाने हैं। बाकी सारे चलाने, बाकी सारे खुच गिरनगे, तुसी नाल जाना। मतलब दादू से आप सिफारिश लगवाओगे, एल्डरली पर्सन से आप सिफारिश लगवाओगे? हां क्या हुन ऐसी बुला भी ले, हुन तुसी रिपोर्ट कर रहे हो? नहीं मैम किनु बुलाया कर दिया तो रही है, उन्होंने तो गल कर लो, उन्होंने दे दादू आ रहे ने थोड़े, असि नाल नाल तो रहने कर नाल नाल है।
ਨਹੀਂ ਇੱਕੋ ਗਲੀ ਚ ਰਹਿੰਦੇ ਆ ਤਾਂ ਪਲਾਨ ਕਰਕੇ ਨਿਕਲੇ ਆ ਕਿ ਚਲੋ ਹਾਂ ਬਸ ਜਾਏ ਤਫਰੀ ਮਾਰੇ ਅਲਾਉਡ ਨਹੀਂ ਹੈਗਾ ਨਾਲ ਨਾਲ ਆਉਂ ਜਾਉਂਗੇ ਤਾਂ ਨਾਲ ਨਾਲ ਆ ਹਾਂ ਜੇ ਘਰ ਨਾਲ ਆ ਤਾਂ ਆਉਂ ਜਾਉਂਗੇ ਵੀ ਤਾਂ ਨਾਲ ਚਲ ਆ ਰਹੇ ਆ ਗਏ ਕਿੱਥੇ ਆ ਗਏ ਆ ਗਏ ਇਹਨਾਂ ਦੇ ਦਾਦੂ ਨੂੰ ਲਾਣੇ ਸ਼ਿਕਾਇਤ ਇਹਨਾਂ ਦੀ अंदर चला लो भाई बाइक ऐसा तो नहीं चला नहीं मैनू दसो की लगते ने थोड़े दादू लगते ने ਇਹ ਤੁਹਾਡੇ ਤੋਂ ਪੁੱਛ ਕੇ ਗਏ ਆ ਬਾਈਕ ਲੈ ਕੇ ਗੱਡੀ ਲੈ ਕੇ ਆਏ ਕਹਿੰਦੇ ਜਾ ਰਹੇ ਚੱਕਰ ਮਾਰ ਕੇ ਆਏ ਬਸ ਮੱਲੇ 'ਚ ਤੁਹਾਨੂੰ ਤਾਂ ਪਤਾ ਹੀ ਹੋਣਾ ਨਾ ਅਲਾਊਡ ਨਹੀਂ ਹੈਗਾ ਚਲੋ ਬੱਚੇ ਹੈਗੇ ਉਹ ਬੱਚੇ ਸ਼ਰਾਰਤ ਪਾਣੀ ਕਰਨਗੇ ਤਾਂ ਦੱਸੋ ਕੀ ਕਰਨਗੇ ਮਤਲਬ ਸ਼ਰਾਰਤ 'ਚ ਉਹ ਗੱਡੀ ਵੀ ਚਲਾਣਗੇ ਤਾਂ ਫਿਰ ਕਿਸੇ ਨੂੰ ਮਾਰ ਵੀ ਦੇਣਗੇ ਹੈ ਨਹੀਂ ਨਹੀਂ ਰੂਲ ਨਹੀਂ ਨਹੀਂ ਰੂਲ ਨਹੀਂ ਫੋਲੋ ਕਰਨ ਐਦਾਂ ਦਾ ਨਹੀਂ ਮਾਰਦੇ ਜੇ ਤੁਹਾਡੇ ਵਰਗੇ ਬਜ਼ੁਰਗ ਵੀ ਇਹ ਉਹਨਾਂ ਨੂੰ ਕਹਿਣਗੇ ਕਿ ਬਈ ਹਾਂ ਕੋਈ ਗੱਲ ਨਹੀਂ ਹੈ ਤਾਂ ਫਿਰ ਉਹਨਾਂ ਨੂੰ ਸਮਝਾਉਣਾ ਕਿਵੇਂ ਹੈ ਸਮਝਾਉਣਾ ਤਾਂ ਸਮਝਾਈਦਾ ਪਰ ਕਿੰਨਾ ਸਮਝਾ ਲਓ ਤਾਂ ਤੁਸੀਂ ਬੱਚਿਆਂ ਨੂੰ ਸਮਝਾਣਾ ਤਾਂ ਪੈਂਦਾ ਹੀ ਹੈ ਨਾ ਲਾਡੀ ਦੇ ਸੈਕਟਰ ਚ ਤਾਂ ਕੁਝ ਨਹੀਂ ਹੁੰਦਾ ਤੱਤਾ ਬੰਦਾ ਚਲੋ ਸਮਝਾਉਂਦਾ ਇਹ ਬਾਹਰ ਹੀ ਹੈ ਇਹ ਕਿਹੜਾ ਘਰ ਦੇ ਅੰਦਰ ਹੈ ਘਰ ਚ ਹੀ ਹੈਗੇ ਮੱਲੇ ਚ ਆਂਟੀ ਦੇ ਸੈਕਟਰ ਚ ਤਾਂ ਕੁਝ ਨਹੀਂ ਹੁੰਦਾ ਸੈਕਟਰ ਸੈਕਟਰ ਚ ਕੁਝ ਨਹੀਂ ਹੁੰਦਾ ਅਲਾਊਡ ਹੈ 13 ਸਾਲ ਦਾ ਉਹ ਕਨੈਟਿਕ ਲੈ ਕੇ ਘੁੰਮ ਰਿਹਾ ਕੱਲ ਨੂੰ ਕਿਸੇ ਨੂੰ ਲੱਗ ਜਾਏਗੀ ਕੁਝ ਹੋ ਜਾਏਗਾ ਫਿਰ ਜੀ ਤਾਂ ਇਹਨਾਂ ਨੇ ਸਾਡੇ ਕਿੰਨੀ ਹੈ ਜੀ ਜੀ ਆਰਾਮ ਨਾਲ ਚਲਾਈ ਦੀ ਹੈ 16 ਗਲਤੀ ਮਾਰਿਆ ਆਪਾਂ ਜਾਣ ਕੇ ਹੁਣ ਮਾਰਿਆ ਤੇ ਆਂਟੀ ਜੋ ਤਾਂ ਰਸਤੇ ਦੇ ਗੱਬੇ ਚੱਲ ਰਹੇ ਸੀਗੇ ਸਾਡੀ ਕੀ ਗਲਤੀ ਆ ਮਤਲਬ ਉਹ ਚੱਲੇ ਵੀ ਨਾ ਰੋਡ ਤੇ ਸਾਈਡ ਤੇ ਉਹ ਸਾਈਡ ਤੇ ਚੱਲ ਰਿਹਾ ਸੀ ਨਾ ਝੂਠ ਨਾ ਬੋਲੋ ਸਾਈਡ ਤੇ ਚੱਲ ਰਿਹਾ ਸੀ ਆਂਟੀ ਜੀ ਝੂਠ ਨਾ ਬੋਲੋ ਬਿਲਕੁਲ ਵੀ ਨਾ ਗਲਤੀ ਤਾਂ ਤੂੰ ਪਤਾ ਕੀ ਮੈਂ ਨਾ ਹੁਣ ਅੜ ਕਿਉਂ ਰਹੀ ਆ ਠੀਕ ਹੈ ਇੱਕ ਤਾਂ ਤੁਸੀਂ ਗਲਤੀ ਕਰ ਰਹੇ ਹੋ ਦੂਜਾ ਤੁਸੀਂ ਮੰਨ ਨਹੀਂ ਰਹੇ ਆਂਟੀ ਜੀ ਅਸੀਂ ਗਲਤੀ ਨਾ ਕੋਈ ਕਰੀਏ ਨਹੀਂ ਕੋਈ ਗਲਤੀ ਨਹੀਂ ਆ ਤੁਹਾਡੀ आप रुके भी नहीं गौतम रिपोर्ट कर सीरियसली रिपोर्ट कर दो फिर अपनी रिपोर्ट की है इससे ज्यादा जरूरी आपकी इमरजेंसी है बच्चों की जिंदगी पे अगर बात आ जाए किसी और की जिंदगी की परवाह नहीं बच्चे तो वही जिंदगी समझेंगे जो आप उनको समझाओगे इतने बच्चे तो नहीं है अपने आप ही तो कुछ समझते ही है सारा कुछ वो अपने आप ही समझेंगे सारा कुछ अपने आप समझेंगे अगर ऐसे ही समझते जाएंगे जब वो यही समझेंगे जो आप समझा रहे हो उनको कि गलत ही सही है आंटी जी जड़े हो ठीक है जो गलत ही सही है आ गया मजा अपना टाइम तो साडे टाइम खराब करते थोड़ा भी शुक्रिया ठीक है ये जड़ी ट्रेनिंग ਤੁਸੀਂ ਬੱਚਿਆਂ ਨੂੰ ਦੇ ਰਹੇ ਹੋ ਨਾ ਬਹੁਤ ਸ਼ੁਕਰੀਆ ਥੈਂਕ ਯੂ ਸੋ ਮਚ ਮੈਡਮ ਸਮਝਦੇ ਨਹੀਂ ਲੋਕਾਂ ਨੂੰ ਇੱਕ ਗੱਲ ਦੱਸਾਂ ਨਹੀਂ ਹੁਣ ਮੈਂ ਤੁਹਾਡੇ ਨਾਲ ਤੁਸੀਂ ਬਜ਼ੁਰਗ ਹੋ ਮੈਂ ਨਹੀਂ ਬਹਿਸ ਕਰਨੀ ਤੁਹਾਡੇ ਨਾਲ ਬੱਚੇ ਜਿਹੜੇ ਨਾ ਨਾ ਤੁਸੀਂ ਬਜ਼ੁਰਗ ਹੋ ਤੁਹਾਡਾ ਐਕਸਪੀਰੀਅੰਸ ਜ਼ਿਆਦਾ ਹੈ ਲਾਈਫ ਦਾ ਠੀਕ ਹੈ ਮੈਂ ਨਹੀਂ ਬਹਿਸ ਕਰਨੀ ਮੈਂ ਬਜ਼ੁਰਗਾਂ ਨਾਲ ਵੈਸੇ ਵੀ ਨਹੀਂ ਕਰਨੀ ਗੀ ਮੈਨੂੰ ਮੇਰਾ ਇਹ ਮੰਨਣਾ ਹੈ ਕਿ ਬਜ਼ੁਰਗਾਂ ਦੀ ਹਰ ਗੱਲ ਸਿਰ ਮੱਥੇ ਤੇ ਹੁੰਦੀ ਹੈ ਪਰ ਜਿਹੜੀ ਤੁਸੀਂ ਇਹ ਗੱਲ ਕੀਤੀ ਨਾ ਉਹ ਮੈਨੂੰ ਇੱਕ ਮਤਲਬ ਅੰਦਰ ਹੀ ਅੰਦਰ ਨਾ ਉਹ ਕਰ ਰਹੀ ਹੈ ਕਿ ਹਰ ਇਨਸਾਨ ਮਤਲਬ ਜੇ ਬਜ਼ੁਰਗ ਹੈਗੇ ਆ ਤਾਂ ਉਹਨਾਂ ਦੀ ਡਬਲ ਰਿਸਪੌਂਸਿਬਿਲਟੀ ਹੁੰਦੀ ਹੈ ਮੈਡਮ ਅਗਰ ਮੇਰੀ ਗੱਲ ਸੁਣੋ ਬੱਚੇ ਨੂੰ ਘਰੇ ਥੱਪੜ ਮਾਰ ਦੋ ਨਾ ਤੇ ਉਹਨੂੰ ਕਹੋ ਬਾਅਦ ਚ ਪਾਣੀ ਦਾ ਗਲਾਸ ਦੇਈ ਤਾਂ ਉਹ ਕਹਿੰਦਾ ਜੀ ਆਪੇ ਹੀ ਲੈ ਲੈ ਬਈ ਪਾਣੀ ਬੱਚਿਆਂ ਨੂੰ ਕੁਝ ਤਾਂ ਦੇਖਣਾ ਪੈਂਦਾ ਵੀ ਇਹਨੂੰ ਬਾਜ਼ਾਰ ਭੇਜ ਰਿਹਾ ਸੀ ਕਿਸ ਕੰਮ ਵਾਸਤੇ ਆਪਣੇ ਕੰਮ ਵਾਸਤੇ ਭੇਜ ਰਿਹਾ ਔਰ ਕੌਣ ਸਿਖਾਏਗਾ ਬੜੇ ਬਜ਼ੁਰਗ ਆਪ ਨਹੀਂ ਸਿਖਾਓਗੇ ਕੌਣ ਸਿਖਾਏਗਾ ਅੰਕਲ ਜੀ ਮੈਂ ਨਹੀਂ ਤੁਹਾਡੇ ਨਾਲ ਬਹਿਸ ਕਰਨੀ ਠੀਕ ਹੈ ਮੈਨੂੰ ਮੇਰੇ ਬਜ਼ੁਰਗਾਂ ਨੇ ਇਹ ਗੱਲ ਜ਼ਰੂਰ ਸਿਖਾਈ ਹੈ ਮੇਰੇ ਪੇਰੈਂਟਸ ਨੇ ਜ਼ਰੂਰ ਸਿਖਾਈ ਹੈ ਕਿ ਬਜ਼ੁਰਗਾਂ ਨਾਲ ਬਹਿਸ ਨਹੀਂ ਕਰਨੀ ਠੀਕ ਹੈ ਉਹ ਗਲਤ ਹੋਣ ਉਹ ਠੀਕ ਹੋਣ ਉਹ ਦੇਖਣ ਉਹਨਾਂ ਨੇ ਬਥੇਰੇ ਜ਼ਿੰਦਗੀ ਦਾ ਐਕਸਪੀਰੀਅੰਸ ਹੈਗਾ ਨਾ ਉਹਨਾਂ ਨੂੰ ਉਹ ਦੇਖਣ ਤੇ ਉਹਨਾਂ ਦੀ ਇੱਕ ਰਿਸਪੋਨਸਿਬਿਲਟੀ ਬਜ਼ੁਰਗਾਂ ਦੀ ਸਾਰੇ ਇੱਕ ਰਿਸਪੋਨਸਿਬਿਲਟੀ ਬਣਦੀ ਹੈ ਵੱਡਿਆਂ ਦੀ ਰਿਸਪੋਨਸਿਬਿਲਟੀ ਬਣਦੀ ਹੈ ਕਿ ਬੱਚਿਆਂ ਨੂੰ ਆਪਾਂ ਜੋ ਵੀ ਸਿਖਾ ਰਹੇ ਹਾਂ ਉਹ ਕੀ ਸਿਖਾ ਰਿਹਾ ਉਹ ਜ਼ਰੂਰ ਸਾਨੂੰ ਦੇਖਣਾ ਅਸੀਂ ਥੋੜੀ ਸਿਖਾ ਰਹੇ ਬੱਚੇ ਆਪ ਵੀ ਸਿੱਖ ਰਹੇ ਆ ਮੈਡਮ ਮਿਲ ਕੇ ਚਲੋ ਅੰਕਲ ਥੈਂਕ ਯੂ ਅੰਕਲ ਚਲ ਗੌਤਮ ਸਿਰ ਖਪਾਈ ਐਸੇ ਹੀ ਕਿਸੇ ਕੋ ਕੁਝ ਵੀ ਸਿਖਾਤੇ ਰਹੋ ਨਹੀਂ ਸਮਝ ਆਨੇ ਵਾਲਾ ਮੁਝੇ ਨਾ ਉਨ ਬੱਚੋਂ ਸੇ ਸਾਧਾ ਨਾ ਹੋ ਬਜ਼ੁਰਗ ਕਾ ਲੱਗ ਰਿਹਾ ਹੈ ਕਿ ਵੋ ਕਿਉਂ ਐਸੇ ਕਰ ਰਹੇ ਹੈ ਇੱਕ ਮਿੰਟ ਹਮਾਰੀ ਮੀਟਿੰਗ ਕਿਤਨੇ ਵਜੇ ਕੀਤੀ ਗੌਤਮ ਮੈਮ ਬਹੁਤ ਲੇਟ ਹੋ ਚੁਕੇ ਹੈ ਕਾਮ
बहुत ज्यादा जरूरी था मैम। लेकिन गौतम ये भी काम जरूरी है, लेकिन इसको जरूरी कोई आजकल समझ नहीं रहा है ना। कोई बात नहीं, अभी हम ठीक है, हम अपनी रिस्पॉन्सिबिलिटी पूरी करेंगे, ठीक है ना। कोई बात नहीं, बच्चे धीरे धीरे समझ जाएंगे, लेकिन जो बड़े हो गए वो कैसे समझेंगे। हाँ, किस तरीके से वो बहस कर रहे थे, मैं तो हैरान था देख के। चलो क्या पता उनकी भी कोई मजबूरी हो, क्या कह सकते हैं। पर क्या मजबूरी हो सकती है कि बच्चों को इस तरीके की वो शिक्षा दे रहे हैं। अरे पता क्या गौतम, हम ये समझ रहे हैं कि वो, क्या पता बच्चे घर में नहीं उनके सुनते हो, अब वो क्या कहें अपने मुँह से कि नहीं सुनते, है ना। वो भी अच्छी, चलो आप एक मिनट कॉल करो और देखो कि दोबारा टाइम मिल सकता है क्या। पता कर, साइड पे लगाओ और पता, ठीक है।